नमस्कार, आप रियासी जेके न्यूज देख रहे हो और मैं हूँ रामस्वरूप शर्मा। तो मैं आपको बता दूं, जल जीवन मिशन के तहत जो है वो पौनी बाजार में पाइपें जो है वो डाली गई थी। आज से करीब 1.5-2 महीना हो गया है, यहाँ पर जो है वो पाइपों डालने का काम किया गया था कि लोगों को जो है वो पानी से जो है वो निजात मिलेगी। हर घर जल, हर घर नल के तहत जो उद्देश्य जो था और काम जो है वो हो रहा है। लेकिन जब इन्होंने जो है वो पाइपें डाली, उसके बाद कंक्रीट नहीं की। कंक्रीट नहीं करने के कारण, और मैं आपको बता दूं कि ये देख सकते हैं आप, यहाँ पर जो है वो जगह जगह जो है वो जाम की स्थिति जो है वो उत्पन्न हो जाती है, क्योंकि गाड़ियाँ जो हैं वो आम लोग जो हैं वो यहाँ पे पार्क कर देते हैं, साइडों पे जगह कोई नहीं है, जिस कारण जो है वो आए दिन पापनपुरी पौनी की अगर मैं बात करूँ तो वहाँ पे जाम की स्थिति जो है वो उत्पन्न हो जाती है। तो कुछ स्थानीय दुकानदार हैं, इन्होंने जो है वो रोष प्रकट किया है और सीधा सीधा सवाल रहेगा एडमिनिस्ट्रेशन के लिए, जो PWD के जय साहब हैं जहाँ जिन्होंने ये काम करवाया है, उनको ये सवाल रहेगा कि अगर आपको परमिशन जो है वो जहाँ वो उखाड़ने की दी गई थी, लेकिन इसमें कंक्रीट जो है वो आखिर कौन करेगा। सीधी बातचीत करेंगे, दीदार सिंह जी हैं, अजीत राम बड़गोत्रा जी हैं, अजय सेठ जी हैं। सर, सबसे पहले आपसे शुरुआत करेंगे, क्या कहना चाहेंगे, इतनी लापरवाही, 1.5-2 महीना हो गया जब जग चल रहा था, उससे पहले ये जो है उखाड़ी गई थी, तो क्या लगता था आपको कि ये काम जो है वो कितनी तेजी से होना चाहिए था, वो काम हो भी गया है, रह क्या गया? राम जी, मैं थोड़ा शुक्रिया करना कि तुम मैक्सिमम कोई ना कोई पौनी की गल चुकते रहते हो। जनाब, जी गल की तुम वाली नलके की, जी पाइप की गल की है, पाइप जिस ठेकेदार ने काम किया, ਹੁਣ ਅਸੀਂ ਤਾਂ ਰਾਤ ਨੂੰ ਦੁਕਾਨਾਂ ਬੰਦ ਕਰਕੇ ਘਰ ਚਲ ਜਾਂਦੇ ਸੀ, ਸਵੇਰੇ ਆਉਂਦੇ ਸੀ, ਸਵੇਰੇ ਦੇਖਦੇ ਪੂਰਾ ਪੌਣੀ ਬਾਜ਼ਾਰ ਪੁੱਟ ਕੇ, ਰਾਤ ਹੀ ਇਹਨਾਂ ਨੇ JCB ਲਾ ਕੇ ਪਾਈਪ ਦੀ ਵਿਛਾਈ ਕੀਤੀ ਹੈ। ਲਗਭਗ ਮੈਨੂੰ ਲੱਗਦਾ ਕਿ 2-2.5 ਮਹੀਨੇ ਹੋ ਗਏ ਨੇ, ਪਰ ਅਸੀਂ 1-2 ਵਾਰ ਗੱਲ ਵੀ ਕੀਤੀ ਹੈ ਕਿ ਭਾਈ ਇਹ ਅਗਰ ਤੁਸੀਂ ਪੁੱਟੀਆਂ ਨੇ ਤਾਂ ਇਸ ਦੇ ਉੱਪਰ ਲੁੱਕ ਬਲੈਕ ਟਾਪ ਕੌਣ ਕਰੇਗਾ? ਦੇਖੋ, ਤੁਹਾਡੇ ਸਾਹਮਣੇ ਹਰ ਇਨਸਾਨ ਨੇ ਮੋਟਰਸਾਈਕਲ, ਲਗਭਗ ਮੈਨੂੰ ਲੱਗਦਾ ਕਿ 4 ਫੁੱਟ ਜਿਹੜੀ ਜਗ੍ਹਾ ਹੈ ਇਹ ਰੋਡ ਤੋਂ ਇਸ ਸਾਈਡ ਛੱਡ ਦਿੱਤੀ ਗਈ ਹੈ, ਉਹਦੇ ਹਰ ਬੰਦਾ ਮੋਟਰਸਾਈਕਲ ਗੱਡੀ ਜਿਹੜੀ ਖੜੀ ਕਰਦਾ ਵਿੱਚ ਰੋਡ 'ਤੇ ਖੜੀ ਕਰਦਾ ਔਰ ਮੈਕਸੀਮਮ ਜਾਮ ਲੱਗਦਾ। ਉਹਦਾ ਕਾਰਨ ਕੀ ਹੈ ਸਰ? ਉਹਦਾ ਕਾਰਨ ਇਹ ਹੈ ਕਿ ਜਿਹੜੀ ਨਾਲੀ ਪੁੱਟੀ ਹੈ ਇਹਨਾਂ ਨੇ, ਹਰ ਬੰਦਾ ਗੱਡੀ ਥੱਲੇ ਨਹੀਂ ਲਾਉਂਦਾ, ਮੋਟਰਸਾਈਕਲ ਥੱਲੇ ਸਟੈਂਡ ਨਹੀਂ ਲੱਗਦਾ ਔਰ ਹਰ ਬੰਦਾ ਗੱਡੀ ਖੜੇ ਕਰਦਾ, ਮੋਟਰਸਾਈਕਲ ਖੜੇ ਕਰਦਾ ਔਰ ਦਿਨ ਬ ਦਿਨ ਜਿਸ ਤੋਂ ਬਾਅਦ ਨਾਲੀ ਪੁੱਟੀ ਦੀ ਹੈ ਹਰ ਰੋਜ਼ ਜਾਮ ਪਾਉਣ ਦੇ ਵਿੱਚ ਲੱਗਿਆ ਰਹਿੰਦਾ, ਪਰ ਪੁਲਿਸ ਮੌਕੇ 'ਤੇ ਕੋਈ ਨਾ ਕੋਈ ਲੱਗਿਆ ਰਹਿੰਦਾ ਜਾਮ ਖਿਲਾਉਣ ਵਾਸਤੇ, ਪਰ ਮੈਕਸੀਮਮ ਜਾਮ ਲੱਗਿਆ ਰਹਿੰਦਾ। ਪਰ ਅਸੀਂ ਇਹ ਸਵਾਲ ਕਰਦੇ ਹਾਂ ਐਡਮਿਨਿਸਟ੍ਰੇਸ਼ਨ ਨੂੰ ਕਿ ਭਾਈ ਅਗਰ ਤੁਸੀਂ ਪੁੱਟੀ ਹੈ, ਅਗਰ ਤੁਸੀਂ ਪੁੱਟੀ ਹੈ, ਪੁੱਟ ਛੱਡੀ ਹੈ, ਠੇਕੇਦਾਰ ਸਿਸਟਮ ਹੈ, ਠੇਕੇਦਾਰ ਨੇ ਪੁੱਟੀ, ਬਿਲਕੁਲ ਠੇਕੇਦਾਰ ਨੇ ਪੁੱਟੀ, ਪਰ ਠੇਕੇਦਾਰ ਨੇ ਪੁੱਟੀ ਆਖਰ, ਠੇਕਾ ਜੀ ਅਗਰ ਕਿਸੇ ਠੇਕੇਦਾਰ ਨੂੰ ਦਿੱਤਾ ਗਿਆ ਤਾਂ ਉਹ ਵੀ ਗੌਰਮੈਂਟ ਦੇ ਅੰਡਰ ਹੀ ਅੰਡਰ ਹੈ, ਠੀਕ ਹੈ ਨਾ। ਅਸੀਂ ਕਹਿੰਦੇ ਹਾਂ ਕਿ ਜਨਾਬ ਤੁਸੀਂ ਅਗਰ ਪੁੱਟਿਆ ਤਾਂ ਇਸ ਦਾ ਲੁੱਕ ਪਾਓ, ਕਿਉਂ ਪਬਲਿਕ ਨੂੰ ਪਰੇਸ਼ਾਨ? ਦੋਵੇਂ ਸਾਈਡ ਦੇਖੋ, ਪਾਰਲੀ ਸਾਈਡ ਵੀ 3-3, 4-4 ਫੁੱਟ ਗੈਪ ਰੋਡ ਪਿਆ ਹੋਇਆ, ਇਸ ਸਾਈਡ 'ਤੇ ਪਿਆ 8-7 ਫੁੱਟ ਰੋਡ ਘੱਟ ਗਈ ਹੈ, ਅਗਰ ਗੱਡੀਆਂ ਨਹੀਂ ਲੱਗਦੀਆਂ ਸਾਈਡ 'ਤੇ, ਪੈਦਲ ਚੱਲਣ ਵਾਲੇ ਵੀ ਵਿੱਚੇ ਚੱਲੇ, ਪੈਦਲ ਚੱਲਣ ਵਾਲਾ ਬੰਦਾ ਵੀ ਪਰੇਸ਼ਾਨ ਹੈ ਸਰ, ਪੱਥਰਾਂ ਨੂੰ ਦੇਖੋ, ਇਹ ਗੱਡੀ ਵੀ ਮੇਰੇ ਪਿੱਛੇ ਆਲ ਠੋਕਰਦੇ ਆ ਰਿਹਾ, ਠੀਕ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਗਰ ਤੁਸੀਂ ਪੁੱਟੀ ਹੈ, ਕਹਿੰਦੇ ਸਨ ਕਿ ਅਸੀਂ ਬਲੈਕ ਟਾਪ ਜਲਦੀ ਤੋਂ ਜਲਦੀ ਕਰ ਦਿਆਂਗੇ, ਪਰ ਮੈਨੂੰ ਲੱਗਦਾ ਕਿ 2.5 ਮਹੀਨੇ ਹੋ ਗਏ ਨੇ ਕੋਈ ਬਲੈਕ ਟਾਪ, ਔਰ ਇਸ ਪਾਸੇ ਕਿਸੇ ਨੇ ਨਜ਼ਰ ਨਹੀਂ ਮਾਰੀ। ਪਰ ਇੱਕ ਗੱਲ ਹੋਰ ਜਿਹੜੇ ਇਹਨਾਂ ਨੇ ਕਨੈਕਸ਼ਨ ਦਿੱਤੇ ਨੇ ਪਾਣੀ, ਮੈਨੂੰ ਲੱਗਦਾ ਕਿ ਕੱਲ੍ਹ ਬਲੈਕ ਟਾਪ ਕਰ ਹੀ ਦੇਣਗੇ, ਪਰ ਜਿਸ ਦਿਨ ਉਸ ਬਲੈਕ ਟਾਪ ਦੇ ਉੱਪਰ ਗੱਡੀ ਚੜੇਗੀ ਉਹ ਕਨੈਕਸ਼ਨ ਫਿਰ ਲੀਕ ਹੋ ਜਾਣਗੇ, ਫਿਰ ਕਿੰਨੇ ਅੰਡਰੀ ਨੇ ਕੰਕਰੀਟ ਜਿਹੜੀ ਪਾਈਪ ਜਗ੍ਹਾ ਦੀ ਵਿਛਾਈ ਦੀ ਹੈ? ਦੇਖੋ ਸਰ, ਸਾਨੂੰ ਪੂਰੀ, ਮੈਂ ਇਹਦੇ ਵਿੱਚ ਡੀਪਲੀ ਗਹਿਰਾਈ ਦੇ ਵਿੱਚ ਮੈਨੂੰ ਪਤਾ ਨਹੀਂ ਹੈ, ਪਰ ਇਹਦਾ ਸ਼ਡਿਊਲ ਕੀ ਹੈ, ਪਰ ਜਿੰਨਾ ਇੰਨਾ ਸੁਣਨੇ 'ਚ ਆਇਆ ਕਿ ਜਿੰਨੀ ਮੋਟੀ ਪਾਈਪ ਹੈ 2.5 ਇੰਚ ਮੋਟੀ ਪਾਈਪ ਹੈ 2.5 ਫੁੱਟ ਦੱਬਣੀ ਹੈ, 1.5 ਇੰਚ ਮੋਟੀ ਪਾਈਪ ਹੈ 1.5 ਫੁੱਟ ਦੱਬਣੀ ਹੈ, ਪਰ ਮੈਂ ਤਾਂ ਕਹਿੰਦਾ 3-4 ਇੰਚ ਵੀ ਨਹੀਂ ਇਹਨਾਂ ਨੇ ਦੱਬੀ, ਕੱਲ੍ਹ ਇਹਦਾ ਲੋਡ ਗੱਡੀ ਚੜੇਗੀ ਫਿਰ ਪਾਈਪ ਟੁੱਟ ਜਾਣੀ ਹੈ, ਫਿਰ ਸਿਆਪਾ ਸਾਨੂੰ ਬਣਨਾ। ਐਡਮਿਨਿਸਟ੍ਰੇਸ਼ਨ ਉੱਪਰ ਗੌਰ ਕਰ ਰਿਹਾ ਕਿ ਜਿਹੜਾ ਪ੍ਰਾਈਵੇਟ ਜਗ੍ਹਾ ਠੇਕੇਦਾਰ ਕੰਮ ਕਰਾ ਦੇ ਉਹ ਸਹੀ ਕਰਾ ਜਾਂ ਗਲਤ ਕਰਾ? ਸਰ, ਅਗਰ ਹਾਂ ਇਹ ਚੀਜ਼ ਐਡਮਿਨਿਸਟ੍ਰੇਸ਼ਨ ਨੇ ਦੇਖਣੀ ਹੈ ਕਿ ਜਿਸ ਠੇਕੇਦਾਰ ਨੂੰ ਅਸੀਂ ਠੇਕਾ ਦਿੱਤਾ ਉਹ ਕਿਆ
ਕਿਆ ਉਸ 'ਤੇ ਪੂਰਾ ਉਤਰਿਆ, ਬਰਾਬਰ ਉਸਨੇ ਕੰਮ ਕੀਤਾ? ਪਰ ਮੈਨੂੰ ਲੱਗਦਾ ਨਹੀਂ ਹੈ ਕਿ ਕਿਸੇ ਨੇ ਦੇਖਿਆ ਵੀ ਹੋਵੇ। ਰਾਤੋਂ ਰਾਤ ਪਾਈਪਾਂ ਪੁੱਟੀਆਂ ਗਈਆਂ, ਆਪਣਾ ਨਾਲੀਆਂ ਪੁੱਟੀਆਂ ਗਈਆਂ, ਮੈਨੂੰ ਲੱਗਦਾ ਹੈ ਕਿ ਸਵੇਰੇ ਕੰਮ ਹੋਈ ਜਾਣਾ। ਹਾਂ, ਅਤੇ ਰਾਤੋਂ ਰਾਤ ਪੈ ਗਈਆਂ, ਅਤੇ ਪਰ ਇਸ ਗੱਲ ਦਾ ਕੋਈ ਪਤਾ ਨਹੀਂ ਕਿ ਕਿੰਨੀ, ਮੈਨੂੰ ਲੱਗਦਾ ਕਿ ਪਾਈਪ ਸਾਹਮਣੇ ਲੱਭਦੀ ਪਈ ਹੈ, ਤਿੰਨ ਜਾਂ ਚਾਰ ਇੰਚ ਡਾਉਣ ਹੈ ਪਾਈਪ, ਪਰ ਇਹ ਪਾਈਪਾਂ ਫਿਰ ਲੀਕ ਹੋਣਗੀਆਂ, ਫਿਰ ਸਾਨੂੰ ਪਾਣੀ ਦੇ ਲੋਕਾਂ ਨੂੰ ਮੁਸੀਬਤ ਬਣੇਗੀ, ਫਿਰ ਅਸੀਂ ਲੋਕ ਪਰੇਸ਼ਾਨ ਹੋ ਗਏ, ਠੇਕੇਦਾਰ ਨੇ ਪੈਸਾ ਲਾ ਕੇ ਚਲੇ ਜਾਣਾ। ਠੀਕ ਹੈ, ਇਹ ਉਹ ਪਰੇਸ਼ਾਨੀ ਜਦੋਂ ਹੋਣੀ ਹੈ, ਇਹ ਸਾਨੂੰ ਲੋਕਾਂ ਨੂੰ ਪਰੇਸ਼ਾਨੀ ਹੋਣੀ ਹੈ, ਲੋਕਾਂ ਨੇ ਆਪਣੇ ਆਪਣੇ ਪੈਸੇ ਲੈ ਕੇ ਆਪਣੇ ਜੇਬੇ ਗਰਮ ਕਰਕੇ ਚਲੇ ਜਾਣਾ, ਫਿਰ ਅਸਾਂ ਲੋਕਾਂ ਨੂੰ ਪਰੇਸ਼ਾਨੀ, ਫਿਰ ਅਸਾਂ ਤੜਫਣਾ, ਫਿਰ ਅਸਾਂ ਫਿਰ ਐਡਮਿਸ਼ਨ 'ਤੇ ਗੁਹਾਰ ਲਗਾਉਣੀ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਐਡਮਿਨਿਸਟ੍ਰੇਸ਼ਨ ਇਸ 'ਤੇ ਨਜ਼ਰ ਰੱਖੇ ਕਿ ਕੰਮ ਕੈਸਾ ਹੋ ਰਿਹਾ ਔਰ ਕੈਸਾ ਨਹੀਂ ਹੋ ਰਿਹਾ। ਧੰਨਵਾਦ ਜੀ। ਤਾਂ ਸਾਰੇ ਸਨ ਕੰਨੇ ਨੇ ਅਜੀਤ ਰਾਮ ਪੜਗੋਤਰਾ ਜੀ, ਸਰ ਕੀ ਆਖ ਰਹੇ ਜਾਗੋ ਕਿ ਇਹ ਕੰਮ ਜਿਹੜਾ ਹੋਇਆ ਬੜੀ ਤੇਜ਼ੀ ਕਹਿੰਦੇ ਹੋਇਆ, ਆਹ ਸਕੀਮਾਂ ਜਿਹੜੀਆਂ ਗੌਰਮੈਂਟ ਚਲਾ ਰਹੀਆਂ, ਲੇਕਿਨ ਕੁਦਾਈ ਜੇ ਕਿ ਤੁਸੀਂ ਆਪਣੇ ਜੇ ਕੀ ਜ਼ਿੰਮੇਵਾਰੀ ਉਹ ਬੰਨੀ ਕਰ ਰਹੇ ਹਨ। ਜਦੋਂ ਯੱਗ ਚਲਾ ਰਿਹਾ, ਯੱਗ ਦੇ ਦੌਰਾਨ ਜੋ ਹੈ ਕੰਮ ਹੋਇਆ, ਰਾਤੋਂ ਰਾਤ ਹੋਇਆ, ਤੁਸੀਂ ਕੀ ਸੋਚਿਆ ਕਿ ਦੂਜੇ ਦਿਨ ਸ਼ਾਲ ਕੰਮ ਚਲਾ ਰਿਹਾ, ਕਿੰਨੇ ਦਿਨ ਲੱਗੀ ਜਾਣੇ? ਰਾਮ ਜੀ ਨਮਸਕਾਰ ਜੀ, ਪਹਿਲੇ ਤੁਹਾਡਾ ਬੜਾ ਬੜਾ ਸ਼ੁਕਰੀਆ ਕਿ ਆਪਣੇ ਜੇ ਹਮਾਰੇ ਸੇ ਵਾਈਟ ਲੈ ਰਹੇ ਹੈ, ਤੋ ਆਪ ਗਾਹ ਗਾਹ ਕਰ ਜੇ ਬਾਤੇਂ ਕਰਤੇ ਰਹਤੇ, ਲੇਕਿਨ ਮੈਂ ਬਹੁਤ ਖੁਸ਼ ਹੂੰ। ਪੌਣੀ ਕੇ ਲੋਕੋ ਨੇ, ਖਾਸ ਕਰ ਦੁਕਾਨਦਾਰੋਂ ਨੇ ਖੁਸ਼ੀਆਂ ਮਨਾਈ ਸੀ ਜਬ ਜੇ ਪਾਈਪ ਰਾਤੋਂ ਰਾਤ ਡਾਲੀ ਗਈ। ਹਮਨੇ ਕਹਾ ਕੱਲ ਹੀ ਹਮਾਰੇ ਪਾਣੀ ਆ ਜਾਏਗਾ, ਦੋ ਸਾਲ ਸੇ ਆਪਰ ਸਾਈਡ ਪਰ ਪਾਣੀ ਕਿਸੀ ਕੋ ਨਹੀਂ ਮਿਲਤਾ, ਸਭ ਰੋ ਰਹੇ ਹੈ ਆਜ ਵੀ। ਔਰ ਜੇ ਪਾਈਪ ਡਾਲਨੇ ਸੇ ਐਸਾ ਹੋਗਾ ਨਾ ਰਾਮ ਜੀ, ਮੈਂ ਬਤਾ ਦੇ ਸਕਤਾ ਹੂੰ, ਮੈਂ ਗਾੜੀਓ ਕੇ ਨੰਬਰ ਵੀ ਬਤਾ ਸਕਤਾ ਹੂੰ, ਜਿਨਕੇ ਪੱਥਰ ਕੇ ਨੀਚੇ ਟਾਇਰ ਕੇ ਆਨੇ ਸੇ ਗਾੜੀ ਕੋ ਸ਼ੀਸ਼ੇ ਪਰ ਟੂਟ ਗਿਆ, ਦੁਕਾਨੋਂ ਮੇਂ ਲਗੇ ਹੈ। ਔਰ ਅਗਰ ਜੇ ਪੱਥਰ ਕਿਸੀ ਕੀ ਟਾਂਗ ਮੇਂ ਲੱਗ ਗਿਆ ਨਾ, ਉਸਕੀ ਟਾਂਗ ਟੂਟ ਜਾਏਗੀ। ਇਹ ਐਸਾ ਕੰਮ ਕੀਆ, ਹਮੇਂ ਪਤਾ ਨਹੀਂ ਹੈ ਜੇ ਹਮ ਖੁਸ਼ੀ ਮਨਾਨੇ ਕੇ ਜਾਂ ਰੋ ਰਹੇ ਹੈ, ਜੇ ਕੈਸਾ ਕੰਮ ਕੀਆ ਠੇਕੇਦਾਰੋਂ ਨੇ, ਕਬ ਹੋਗਾ, ਪਾਣੀ ਕਿਸੀ ਕੋ ਨਹੀਂ, ਔਰ ਨਾਲੀਆਂ ਪੂਰੀ ਪੱਥਰੋਂ ਸੇ ਭਰ ਗਈ ਹੈ। ਪਹਿਲੇ ਵੀ ਜਹਾਂ ਪਰ ਠੇਕੇਦਾਰ ਉੱਥੇ PWD ਵਾਲੇ ਆਤੇ ਥੇ, ਨਾਲੀਆਂ ਸਾਫ਼ ਕਰਤੇ ਥੇ, ਪਾਣੀ ਕਾ ਬਹੁਤ ਹੋਤਾ ਥਾ, ਆਜ ਨਾਲੀਆਂ ਵੀ ਭਰ ਗਈ ਹੈ ਦੋਨੋਂ ਸਾਈਡ ਸੇ ਪੱਥਰੋਂ ਸੇ, ਔਰ ਗਾੜੀਆਂ ਵੀ ਨਹੀਂ ਖੜੀ ਹੋ ਰਹੀ ਹੈ, ਪਾਣੀ ਕਬ ਮਿਲੇਗਾ? ਅਭੀ ਮੈਨੇ ਇੱਕ ਬਾਤ ਕੀ ਥੀ ਠੇਕੇਦਾਰ ਸੇ, ਕੁਛ ਕਾ ਸਾਲ ਕੇ ਬਾਅਦ ਮਿਲੇਗਾ। ਮੈਨੇ ਕਹਾ ਕਿਉਂ? ਮੈਨੇ ਕਹਾ ਪਾਣੀ ਵਹਾਂ ਪਰ ਟੈਂਕ ਬਣੇਗਾ, ਜੇ ਬਣੇਗਾ ਜੇ ਬੋਰੇ ਪਾਣੀ ਜੇ ਸਾਲ ਕੇ ਬਾਅਦ ਸਾਲ ਤੱਕ ਮਿਲੇਗਾ, ਪਹਿਲੇ ਨਹੀਂ ਮਿਲੇ ਠੇਕੇਦਾਰ ਬੋਰਾ ਕਿਸੀ, ਹਾਂ ਇਨਕੇ PWD ਕੇ ਇਸਕੇ PHE ਕੇ ਬਾਲੋਂ ਨੇ, ਮੈਂ ਕਿਸੇ ਮੈਂ ਉਸਕਾ ਨਾਮ ਨਹੀਂ ਲੈਣਾ ਚਾਹਤਾ, ਲੇਕਿਨ ਹਮੇਂ ਯੇ ਬਤਾਏ ਕਬ ਮਿਲੇਗਾ ਪਾਣੀ, ਜੇ ਕਬ ਗੰਦ ਦੂਰ ਹੋਗਾ, ਅਗਰ ਕਿਸੀ ਕੀ ਟਾਂਗ ਟੂਟ ਗਈ, ਗਾੜੀਆਂ ਤੋਂ ਟੂਟ ਰਹੀ ਹੈ, ਲੋਕੋ ਕੇ ਸ਼ਟਰ ਤੋਂ ਟੂਟ ਰਹੇ ਹੈ, ਆਪ ਕਹਤੇ ਕਿਤਨੇ ਗਾੜੀ ਲੋਡਿਡ ਹੋਤੀ ਹੈ, ਜਬ ਉਸਕੇ ਨੀਚੇ ਸੇ ਪੱਥਰ ਨਿਕਲ ਕਰ ਜਾਏਗਾ, ਵੋ ਕਿਆ ਕਰੇਗਾ? ਹਮ ਐਡਮਿਨਿਸਟ੍ਰੇਸ਼ਨ ਘਰ ਮੇਂ ਬੈਠੀ ਹੈ, ਠੇਕੇਦਾਰ ਘਰ ਮੇਂ ਬੈਠਿਆ, PWD ਡਿਪਾਰਟਮੈਂਟ ਸੋਇਆ ਹੂਆ ਹੈ, ਹਮੇਂ ਯੇ ਪਤਾ ਨਹੀਂ ਰੋਡ ਕੈਸੇ ਉਸਕੋ ਮਿਲਾ। ਮੈਂ ਤੋ ਕਹਤਾ ਹੂੰ ਜੇ ਰੋਡ ਆਜ ਸੇ ਹੀ ਗ੍ਰਿਫ ਕੋ ਦਿਆ ਜਾਏ, ਤੋ ਆਪ ਹਾਲਾਤ ਦੇਖ ਸਕੋ, ਇੱਕ ਹਫ਼ਤੇ ਕੇ ਅੰਦਰ ਕੈਸੀ ਹਾਲਾਤ ਹੋ ਸਕਦੀ ਹੈ, ਦੀਜੀ ਗ੍ਰਿਫ ਕੋ, ਹਮ ਕਭੀ ਵੀ ਐਸੀ ਬਾਜ ਨਹੀਂ ਦੇਗੇ, ਵੋ ਖੁਦ ਖੁਦ ਬਣਾ ਦੇ, ਜੇ ਅਗਰ ਜਲਦੀ ਜਲਦੀ ਠੀਕ ਨਹੀਂ ਹੋਇਆ, ਤੋ ਹਮ ਇਸਕੇ ਬਾਰੇ ਮੇਂ ਕੋਈ ਸ਼ਾਇਦ ਸਾਰੀ ਦੁਕਾਨਦਾਰ ਇਕੱਠੇ ਹੋ ਕਰ ਕੁਛ ਹਮੇਂ ਸੰਗੀਤ ਲੈਣਾ ਪੜੇਗਾ, ਜੇ ਲੈਣਾ ਹੀ ਪੜੇਗਾ, ਐਸੇ ਨਹੀਂ ਹੋਗਾ, ਨਾਲੀਆਂ ਟੂਟ ਰਹੀਆਂ, ਨਾਲੀਆਂ ਭਰ ਗਈਆਂ ਪੱਥਰੋਂ ਸੇ, ਲੋਕ ਗੁਜ਼ਰ ਨਹੀਂ ਰਹੇ। ਤਾਂ ਸਿੱਧਾ ਮੈਸੇਜ ਕਿਆ ਰਹੇਗਾ ਜੇ PWD ਕੇ ਅਧਿਕਾਰੀ ਆਪਕੋ ਦੇਖ ਰਹੇ ਹੋ, ਕਿਆ ਮੈਸੇਜ ਰਹੇਗਾ? ਮੈਨੇ ਕਹਤਾ ਅਗਰ ਉਨਕੇ ਪਾਸ ਜੇ ਕਾਮ ਹੈ, ਤੋ ਜਲਦੀ ਸੇ ਜਲਦੀ ਨਾਲੀਆਂ ਸਾਫ਼ ਕਰੇ, ਔਰ ਜੇ ਪੱਥਰ ਨਿਕਾਲੇ, ਔਰ ਪੂਰੀ ਸਫਾਈ ਕਰੇ, ਔਰ ਇਸਕੋ ਜਲਦੀ ਬਲੈਕ ਟਾਈਪ ਕਰੇ। ਧੰਨਵਾਦ ਜੀ। तो ये है हमारे साथ अजय सेठ जी। अजय सेठ जी, क्या कहना चाहेंगे कि जब काम चल रहा था, लोगों को फायदा भी हो रहा है, लेकिन कहीं ना कहीं जिस ठेकेदार ने काम लिया, 2-2.5 महीने हो गए हैं, लेकिन उन्होंने कंक्रीट नहीं की है, जिसकी वजह से लोगों को जो है वो नुकसान हो रहा है, पैदल चलने के लिए मुश्किल हो रही है, गाड़ियाँ लगाने के लिए मुश्किल हो रही है, क्या कहना चाहेंगे आप? धन्यवाद राम जी। मेरा कहना यही है आपसे कि देखो, अभी ये दोनों साइड में आप देखो, मोटरसाइकिल लगे हैं, गाड़ियाँ लगी हैं, तो बिल्कुल एक ही गाड़ी निकल सकती है, दूसरी गाड़ी पास कैसे होगी? यहाँ पौनी में कोई दूसरा लिंक भी नहीं है, जो टूरिस्ट इतना जा रहा है शिवखोड़ी में, उनको इतनी दिक्कत होती है दिन में, तो गाड़ी इधर आधा घंटा लग जाता है मार्केट में। और मैं आपके माध्यम से PWD को कहना चाहती हूँ, पहले से ही उनकी बहुत ही
ਨਲਾਇਕੀ ਹੈ ਇਸ ਰੋਡ ਕੇ ਉੱਪਰ। 2017 ਸੇ ਕਾਮ ਚੱਲ ਰਿਹਾ ਸੀ ਔਰ ਦਮੇਲ ਤੱਕ ਇਤਨੀ ਨੈਗਲੀਜੈਂਸੀ ਮੈਨੇ ਕਿਸੀ ਡਿਪਾਰਟਮੈਂਟ ਕੀ ਨਹੀਂ ਦੇਖੀ, ਜਿਤਨੀ PWAs ਕੀ ਦੇਖੀ ਹੈ ਅਬ ਰੋਡ ਵਾਲੋਂ ਕੀ। ਔਰ ਦੇਖੋ ਅਬ ਜੇ ਟਰੈਕਟਰ ਲਗੇ ਹੈ, ਜੇ ਗਾੜੀਆਂ ਲਗੀ ਹੈ, ਅਬ ਦੂਸਰੀ ਗਾੜੀ ਆਏਗੀ ਕੈਸੇ ਪਾਸ ਹੋਗੀ। ਅਬ ਕੋਈ ਵੀ ਡਿਪਾਰਟਮੈਂਟ, ਦੂਸਰਾ ਡਿਪਾਰਟਮੈਂਟ ਅਗਰ ਕਾਮ ਕਰਤਾ, ਅਗਰ ਜੈਸੇ PHE ਵਾਲੋਂ ਨੇ ਕਾਮ ਕੀਆ, PWG ਵਾਲੋਂ ਸੇ ਉਹਨਾਂ ਨੇ ਪਰਮਿਸ਼ਨ ਲਈ ਹੋਗੀ, ਐਸੇ ਥੋੜ੍ਹੀ ਕਾਮ ਹੋ ਗਿਆ। ਉਨਸੇ ਪੈਸੇ ਵੀ ਲੀਏ ਹੋਣਗੇ ਜੋ ਉਹਨਾਂ ਨੇ ਜੇ ਰੋਡ ਉਖਾੜਾ ਹੈ, ਔਰ ਰੋਡ ਉਖੜਨੇ ਕੇ ਬਾਅਦ ਉਹਨਾਂ ਨੇ ਪੈਸੇ ਲੈ ਕੇ ਉਹਨਾਂ ਨੇ ਬਲੈਕ ਟਾਪ ਕਰਨਾ ਚਾਹੀਏ ਥਾ। ਤੋ ਅਭੀ 2 ਮਹੀਨੇ ਹੋ ਗਏ, ਹਾਂ 2 ਮਹੀਨੇ ਹੋ ਗਏ ਨਹੀਂ ਕਰ ਪਾਏ ਹੈ। ਤੋ ਅਬ ਲੋਕੋਂ ਕੋ ਪਰੇਸ਼ਾਨੀਆਂ ਹੋ ਰਹੀ ਹੈ, ਲੋਕੋਂ ਕੋ ਪਰੇਸ਼ਾਨੀ ਅਭੀ ਆਪ ਇਧਰ ਸੇ ਚਲੇ ਜਾਓ, ਲੋਕੋਂ ਨੇ ਅੱਛਾ ਇਧਰ ਸੇ ਚਲੇ ਜਾਓ, ਪੁਲ ਕੇ ਪਾਸ ਇਧਰ ਸੇ ਕਰੇਟ ਬਣ ਰਹੇ ਹੈ, 5 ਸਾਲ ਸੇ ਕਰੇਟ ਡਲ ਰਹੇ ਹੈ, ਵਹਾਂ ਸੇ ਲੈਂਡ ਸਲਾਈਡਿੰਗ ਹੋਤੀ ਹੈ, 5 ਸਾਲ ਅਭੀ ਤੱਕ ਕਰੇਟ ਨਹੀਂ ਇਨਕੇ ਕੰਪਲੀਟ ਹੋਏ, ਵਹਾਂ ਇਤਨਾ ਬੜਾ ਖੱਡਾ ਹੋ ਗਿਆ। ਔਰ ਮੁਝੇ ਲਗਤਾ ਹੈ ਕਿ ਉਧਰ ਹਾਦਸੇ ਕੋ ਨਿਉਤਾ ਦੇ ਰਹੀ ਹੈ ਜੇ ਰੋਡ ਵਾਲੇ। ਤੋ ਮੁਝੇ ਲਗਤਾ ਹੈ ਕਿ ਜੇ ਇਨਕੋ ਮੈਂ ਆਪਕੇ ਮਾਧਿਅਮ ਸੇ ਯਹੀ ਕਹੂੰਗਾ ਕਿ ਜੇ ਜਲਦ ਸੇ ਜਲਦ ਜੇ ਠੀਕ ਕੀਆ ਜਾਏ, ਨਹੀਂ ਤੋ ਯਹਾਂ ਪ੍ਰੋਬਲਮ ਹੋਗੀ, ਫਿਰ ਲੋਕ ਪ੍ਰੋਟੈਸਟ ਕਰੇਂਗੇ, ਉਸਕਾ ਕੋਈ ਫਾਇਦਾ ਨਹੀਂ ਹੋਗਾ। ਧੰਨਵਾਦ ਜੀ। ਮੈਂ ਆਪਕੋ ਬਤਾ ਦੂੰ, ਉਸ ਵਕਤ ਯੇ ਤਸਵੀਰੇ ਆਪ ਦੇਖ ਰਹੇ ਥੇ ਪਾਵਨਪੁਰੀ ਪੌਣੀ ਕੇ ਮੁਖਿਆ ਬਾਜ਼ਾਰ ਸੇ, ਜਹਾਂ ਪੇ ਦੇਖ ਸਕਤੇ ਹੈਂ ਅਬ ਪੈਦਲ ਚਲਨਾ ਲੋਗੋਂ ਕੇ ਲੀਏ, ਯੇ ਰੋਡ ਜੋ ਹੈ ਵੋ ਰੋਡ ਕੇ ਉੱਪਰ ਜੋ ਹੈ ਵੋ ਲੋਗੋਂ ਕੋ ਪੈਦਲ ਚਲਨਾ ਪੜ ਰਹਾ ਹੈ, ਕਿਉਂਕਿ ਯਹਾਂ ਪੇ ਜਹਾਂ ਪੇ ਯੋ ਫੁੱਟਪਾਥ ਬਣਾ ਹੁਆ ਹੋਤਾ ਹੈ, ਜਹਾਂ ਪੇ ਲੋਗੋਂ ਨੂੰ ਜਹਾਂ ਪੇ ਪੈਦਲ ਚਲਨਾ ਥਾ, ਵਹਾਂ ਪੇ ਜੋ ਹੈ ਵੋ ਉਖਾੜੀ ਗਈ ਹੈ, ਕੈਂਕਰੀਟ ਜੋ ਹੈ ਵੋ ਯਹਾਂ ਪਰ ਨਹੀਂ ਕੀਆ ਗਿਆ ਹੈ, ਔਰ ਯਹਾਂ ਪੇ ਲੋ ਹੈ ਜੋ ਹੈ ਵੋ ਲੋਕ ਜੋ ਹੈ ਵੋ ਵਾਹਨ ਆਪਣੇ ਜੋ ਹੈ ਵੋ ਖੜੇ ਕਰਤੇ ਹੈ, ਮਜਬੂਰੀ ਕੇ ਕਾਰਨ ਜੋ ਹੈ ਵੋ ਖੜੇ ਕਰਤੇ ਹੈ, ਔਰ ਜੋ ਪੈਦਲ ਚਲਨੇ ਵਾਲੇ ਰਾਹਗੀਰ ਕੀ ਸ਼ੰਕਾ ਜੋ ਹੈ ਵੋ ਬਣੀ ਹੋਈ ਹੈ। ਤੋ ਯੇ ਰਿਕੁਐਸਟ ਹੈ PWD ਵਿਭਾਗ ਸੇ, ਜਿਸ ਠੇਕੇਦਾਰ ਕੋ ਆਪਣੇ ਕਾਮ ਦਿਆ ਹੁਆ ਹੈ ਉਸਸੇ ਪੁੱਛਾ ਜਾਏ ਕਿ ਯੇ ਆਪਣੇ ਜਬ ਪਾਈਪ ਡਾਲ ਲਈ ਥੀ, ਪਾਈਪੇ ਆਪਣੇ ਡਾਲ ਦੀ ਹੈ, ਲੇਕਿਨ ਆਜ ਤੱਕ ਜੋ ਹੈ ਵੋ ਇਨ ਪਾਈਪੋਂ ਕੋ ਇਸਕੇ ਉੱਪਰ ਜੋ ਹੈ ਵੋ ਕੈਂਕਰੀਟ ਜੋ ਹੈ ਵੋ ਕਿਉਂ ਨਹੀਂ ਕੀ ਹੈ, ਆਖਿਰ ਕਿਆ ਕਾਰਨ ਹੈ ਕਿ ਆਪ ਲੋਗੋਂ ਨੇ ਜੋ ਹੈ ਵੋ ਕੈਂਕਰੀਟ ਨਹੀਂ ਕੀਆ। ਆਜ ਦਿਨ ਜੋ ਹੈ ਵੋ ਜਹਾਂ ਪਰ ਛੋਟੇ ਮੋਟੇ ਹਾਦਸੇ ਜੋ ਹੈ ਵੋ ਹੋ ਰਹੇ ਹੈ, ਕਭੀ ਗਾੜੀ ਕੇ ਟਾਇਰ ਸੇ ਜੋ ਹੈ ਪੱਥਰ ਨਿਕਲ ਰਿਹਾ ਹੈ, ਚੱਲਣ ਵਾਲੇ ਲੋਗੋਂ ਕੋ ਜੋ ਹੈ ਵੋ ਪਰੇਸ਼ਾਨ ਹੋ ਰਹੀ ਹੈ, ਕਭੀ ਦੁਕਾਨੋਂ ਕੇ ਅੰਦਰ ਜੋ ਹੈ ਵੋ ਪੱਥਰ ਜਾ ਰਹੇ ਹੈ, ਤੋ ਆਜ ਦਿਨ ਜੋ ਹੈ ਵੋ ਕਹੀਂ ਨਾ ਕਹੀਂ ਹਾਦਸਾ ਜੋ ਹੈ ਵੋ ਹੋ ਸਕਦਾ ਹੈ। ਤੋ ਫਿਲਹਾਲ ਇਸ ਅਪਡੇਟ ਮੈਂ ਇਤਨਾ ਹੀ, ਦੇਖਤਾ ਰਹੇ ਰਿਆਸੀ ਜੈਕ ਨਿਊਜ਼, ਨਮਸਕਾਰ, ਜੈ ਹਿੰਦ, ਜੈ ਭਾਰਤ।